ਆਏ ਨੇ ਨਾਲ ਬਿਲਾਲ ਆਏ ਨੇ ਫਰਮਾਇਆ
ਤੈਨੂੰ ਹਯਾ, ਤੈਨੂੰ ਹਯਾ ਨਹੀਂ ਆਉਂਦਾ। ਉਹਨੇ ਆਖਿਆ ਹਜ਼ੂਰ ਮੇਰੇ ਫਰਮਾਇਆ ਅਮੀਰ ਮੁਆਵਿਆ ਦਾ ਨਾਂ ਆਇਆ ਤੇ ਸੈਯਦ ਨਾਂ ਅਮੀਰ ਮੁਆਵਿਆ ਤੇ ਬਿਲਾਲ ਦਾ ਨਾਂ ਆਇਆ ਤੇ ਅਤੇ ਨਾਲ ਬਿਲਾਲ ਵੀ ਆਏ ਨੇ। ਫਰਮਾਇਆ ਸੁਣ ਲੈ ਜਿਸ ਬਿਲਾਲ ਜੀ ਆ ਵਸਦਾ ਪਿਆ
اللہ اکبر اے تو پیغام جبریل لے کے آ گئے اے کی سونی صورت سبحان اللہ وللیذا یغشا والنهار اذا تجلى وما خلق الذكر والانثى کی سانیا رب تعالی نے پہلے قسم جو سبحان اللہ اب حضرت سبحان اللہ ہر ایک کی بڑی شخصیت وجہ تعالی نے ذکر کرنے پہلے قسم میں جو دے فرمایا ਇਹ ਤੇਰੇ ਹੱਥ ਜਿਹੜੇ ਨੇ ਉਹ
ਕਰਨਾ ਹੈ ਆਖਿਆ ਤੁਸੀਂ ਕੀ ਕਰਨਾ ਹੈ ਆਖਿਆ ਮੈਂ ਦਿੱਤਾ ਸੀ
ਕਿ ਜਨਮ ਜਨਮ ਦੀ ਅੱਲਾਹ ਉੱਪਰ ਫਰਮਾਇਆ ਲਹਦੀ ਮੈਂ ਆਪ ਉਤਾਰਾਂਗਾ ਅੱਲਾਹ ਉੱਪਰ ਅੱਲਾਹ ਉੱਪਰ ਫਿਰ ਜਨਾਬ ਜਦੋਂ ਲਹਦੀ ਵਾਰੀ ਆਈ ਹੁਕਮ ਬਰਦਾਸ਼ ਕਰਨਾ ਬਰਦਾਸ਼ ਕਰਨਾ ਕਿਉਂਕਿ ਬੜੀ ਅਕੀਦੇ ਦੀ ਗੱਲ ਹੈ ਹਜ਼ਰਤ ਅਬੂ ਬਕਰ ਸਿੱਦੀਕ ਨੇ ਦੋ ਗੱਲਾਂ ਕੀਤੀਆਂ ਸੀ ਅਕੀਦੇ ਦੀ ਗੱਲ ਕੀਤੀ ਹੈ ਅਕੀਦੇ ਦੀ ਗੱਲ ਇਹ ਕੀਤੀ ਹੈ ਕਿ ਜਨਾਬ ਇਹ ਜਨ ਦੇ ਨਬੀ ਮਰ ਗਿਆ ਨਬੀ ਖਤਮ ਹੋ ਗਿਆ